मर जाना था। पाठ पूजा से इतना काम नहीं चलेगा, दवाई से चलेगा, समझ गए ना। जिस चीज का इलाज है ना तो दवाई लेना पड़ेगा। लगा हुआ बोरियां कट्ठिया कर, फिर थोड़ा जा चा वा ट्रैक्टर चला का, तो उधर छुट्टिया हो गई। तो छुट्टिया जब कोई ना कोई बंदा सीखता ही आ, तो खेती वाला काम सीखना वैसे भी जरूरी है। तो आल वाली काम आता जोड़ा यह काम खेती वाला। सारे प्यार भरी सत श्री अकाल, कर दें वीडियो की शुरुआत। फिर तो इधर मक्की लग गया पानी, तो आ सैड वाले मैं लगता पानी बदल लाता इन्होंने। आह जी खाली है घुटी जी गई है लास्ट वाली, तो वह माड़ा मोटा पानी बद पै गया होना इनू। तो मैं इसी लगे हुआ गेड़े ला, तो कल इन्होंने किला चुकया डंडे डुंडे चौक के, तो बाकी अज देखो डेढ़ किले तो जाने चाहिए है सारे रला मिला के। बाकी पहुँचते मेसी भी किन्ना क पट्टन गए। चल देख चला के किमें चलता, पहले लो चल चल बाया सीगा मणियाणियों, तो यह कहना मैं आलूआं का काम सीखना। ये लाते नहीं गए कणक झोना ही लाते आ, तो यह देखूगा चला के तो फिर ही लाने लगन गए। यह जी जहा करूगा भी असं भी करिए इदा, क्योंकि रेट भी एक ही वधिया वा, तो रेट जो वध हुंदा बंदा उदों ही आलू लाने लगता, तो नहीं तो कह दिंदा पंगा ही आ। बोरी बारी हुई तो परे करा ली उन्होंने, वो भी लाना जोड़ा गांव भी रोक के लाने हैं। आ गेड़ा मोड़ लिया उधरों, पीटीओ ला पीटीओ आ बड़ा लीवर गांव तक दिया बड़ा बड़ा जी, तो मुठा जहा है नहीं गा। वो बोरा परे करके आ, उधरों गेड़ा लेके आऊगा, वो बोरा परे कर दे उधर नाल ही मोड़ लिया ऐसे ही आना वा, बस आही गेड़ा लाना वा एक ही है। लैफ्ट लैफ्ट का ही चक्कर की लड़ा सुखा ही आने का, लैफ्ट का चक्कर की लड़ नहीं पैंती होनी, आपे लंघ जाता खाल। हाँ ये तो थोड़ा बरीक लगता मैनू है ना। चल 250 तो थले भी बंदे बहुत बैठे है अपना, तो हजे तक जरा 16 किले पट्टे 15 किले पट्टे 300 सारी गए। आओ एवरेज पे गया बढ़िया जानी पूरा, ये भी उधर शांति होके निकल आना बच्चों। चल ये तो आप स्टोर ही लाना, उदो तो हो जाना महंगा फिर भी राशन वाले भा निकल जाना। ये कोई नहीं पता आलू तो उलू कदों बना जाना, जे कच्चा आने लग गया मूहे यह रुक जाना मुड़ के, उन्ना टाइम ही है जिन्ना टाइम है नहीं गा नवा गां नवा आने लगना है। ये पता नहीं लोगों का किड़े एरिए किधर ला दें, जानी आ हजे 2 महीने तो है ना पूरा, पाकिस्तान च सदन गए फिर शिमले शुमले छोटी खेती वाले बेचारे। पता लगा हुआ बोरिया कट्ठिया कर, फिर थोड़ा जा चा वा ट्रैक्टर चला का, तो उधर छुट्टियां हो गई। तो छुट्टियां जब कोई ना कोई बंदा सीखता ही आ, तो खेती वाला काम सीखना वैसे भी जरूरी है। तो आल वाली काम आता जोड़ा यह काम खेती वाला।
ਕਿਵੇਂ ਆ? ਗਾਂ ਨੂੰ ਲਾਓ ਆਲੂ, ਮੈਂ ਕਿਹਾ ਹੈਂ ਉਹ ਗਾਂ ਨੂੰ ਡੈਡੀ ਨੂੰ ਕਹਿ ਕੇ ਆਲੂ ਉਲੂ ਲਾਓ, ਨਾਲੇ ਤਾਂ ਆਹ ਟਾਈਮ 'ਤੇ ਕੰਮ ਲੱਗੇ ਰਹੋਗੇ। ਕਿਆ ਸਤਿ ਸ਼੍ਰੀ ਅਕਾਲ ਵੀ, ਹੋ ਗਿਆ ਠੀਕ ਆ? ਹੋ ਗਿਆ ਦਵਾਈ ਬੰਦ ਕਿ ਨਹੀਂ? ਮਰ ਜਾਣਾ ਤਾ, ਪਾਠ ਪੂਜਾ ਸੇ ਇਤਨਾ ਕੰਮ ਨਹੀਂ ਚੱਲੇਗਾ, ਦਵਾਈ ਸੇ ਚੱਲੇਗਾ, ਸਮਝ ਗਏ ਨਾ? ਜਿਸ ਚੀਜ਼ ਕਾ ਇਲਾਜ ਹੈ ਨਾ ਤੋ ਦਵਾਈ ਲੈਣਾ ਪੜੇਗਾ, ਗਲਤੀ ਨਾ ਕਰਨ ਆ ਗਏ ਸੀ ਵੀ। ਅਤੇ ਬੰਦਾ ਹੋ ਗਿਆ ਸੀ ਬਿਮਾਰ, ਅਤੇ ਕਹਿੰਦੇ ਵੀ ਮਾਤਾ ਨਿਕਲੇ ਆਈ ਸੀ ਅਤੇ ਇਹਨੇ ਦਵਾਈ ਨਹੀਂ ਲਈ, ਬੰਦੇ ਨੇ 3 ਦਿਨ, ਅਤੇ ਇਹਨੂੰ ਧੱਕੇ ਨਾਲ ਫਿਰ ਕਲਿਆਨੀ ਦਾ ਦਵਾਈ, ਅਤੇ 3 ਦਿਨ ਇਹਦਾ ਫਰਕ ਪੈ ਗਿਆ ਜੀ। ਅੱਜ ਜਾਣੀ ਟੋਟਲ ਹਜੇ 10 ਦਿਨ ਹੋਏ ਆ, ਅਤੇ 10 ਦਿਨਾਂ ਬਾਅਦ ਜਾਣੀ ਇਹ ਪੂਰਾ 4 ਦਿਨ ਹੋ ਗਏ ਇਹਨੂੰ ਕੰਮ 'ਤੇ ਲੱਗੇ ਨੂੰ ਫਿਰ ਵੀ, ਅਤੇ ਨਹੀਂ ਕੰਮ ਇਹਦਾ ਅਲਝ ਜਾਣਾ ਸੀ, ਜਾਣੀ ਫੈਂਸੀਆਂ ਨਿਕਲ ਗਈਆਂ ਸੀਗੀਆਂ ਮੂੰਹ 'ਤੇ, ਅਤੇ ਹੁਣ ਚਿਹਰਾ ਸਾਫ਼ ਹੈ ਇਹਦਾ, ਅਤੇ ਗਾਲਾਂ ਗੂਲਾਂ ਦੇ ਕੇ ਇਹਨੂੰ ਜਾਣੀ ਭੇਜਿਆ, ਕਿਉਂਕਿ ਵਹਿਮ ਆਪਾਂ ਇਹ ਨਹੀਂ ਕਹਿ ਸਕਦੇ ਵੀ ਵਹਿਮ ਇਹਨਾਂ 'ਤੇ ਚੱਲਦਾ, ਵਹਿਮ ਪੰਜਾਬ 'ਚ ਵੀ ਵਾਧੂ ਆ, ਅਤੇ ਪਰ ਇਹ ਗੋਰਿਆਂ 'ਚ ਵਹਿਮ ਹੈ ਨਹੀਂ ਗਾ ਮੇਰੇ ਹਿਸਾਬ ਨਾਲ, ਇਹੀ ਬਿਮਾਰੀ ਗੋਰਿਆਂ ਨੂੰ ਵੀ ਹੁੰਦੀ ਆ। ਅਤੇ ਚਲੋ ਬਾਕੀ ਆਪੋ ਆਪਣੀ ਸੋਚ ਆ, ਅਤੇ ਬੰਦਾ ਕੰਮ 'ਤੇ ਆ, ਕਿਉਂਕਿ ਜਿਹੜੀ ਚੀਜ਼ ਦਾ ਇਲਾਜ ਹੋਵੇ ਤਾਂ ਉਹ ਕਰਾ ਲੈਣਾ ਚਾਹੀਦਾ ਸਮੇਂ ਸਿਰ, ਅਤੇ ਇਹ ਵੀ ਜਾਣੀ ਠੀਕ ਰਹਿ ਗਿਆ ਹਜੇ ਵੀ, ਅਤੇ ਨਹੀਂ ਇਹਨੇ ਮਹੀਨਾ ਅਲਝਣਾ ਸੀ ਮੁੜ ਕੇ, ਕਿਉਂਕਿ ਵਹਿਮਾਂ ਭਰਮਾਂ 'ਚੋਂ ਨਿਕਲਣਾ ਚਾਹੀਦਾ। ਬਾਕੀ ਕਿਸੇ ਨੂੰ ਸ਼ਾਇਦ ਮੇਰੀ ਇਹ ਗੱਲ ਦਾ ਗੁੱਸਾ ਵੀ ਲੱਗਿਆ ਹੋਵੇ, ਅਤੇ ਆਪਾਂ ਉਹ 'ਚੋਂ ਕੁਛ ਬਾਹਲੇ ਮਨ ਮਨਾਉਣ ਵਾਲੀ ਗੱਲ ਨਹੀਂ ਹੈਗੀ, ਅਤੇ ਜਿਹੜੀ ਗੱਲ ਸਹੀ ਆ ਉਹ ਸਹੀ ਆ। ਅਤੇ ਬੰਦਾ ਵੀ ਇਹ ਡਰਾਈਵਰ ਸੀਗਾ, ਅਤੇ ਉਹ ਆਪਾਂ ਨੂੰ ਪ੍ਰੋਬਲਮ ਪਈ ਮੇਸੀ ਨੂੰ, ਕਿਉਂਕਿ ਆਪ ਹੀ ਉੱਧਰ ਦੂਜੇ ਖੇਤ ਸੁਬਹਾ ਟਰਾਲੀ ਲੈ ਜਾਂਦੇ ਸੀਗੇ, ਕਿਉਂਕਿ ਇੱਕ ਟਰੈਕਟਰ ਮਸ਼ੀਨ ਵਾਲਾ ਜਾ ਵੜਦਾ ਸੀਗਾ ਅਤੇ ਇੱਕ ਇਹ ਟਰੈਕਟਰ ਲੈ ਜਾਂਦਾ ਸੀਗਾ, ਅਤੇ ਪ੍ਰੋਬਲਮ ਇਹ ਆਈ ਮੇਨ। ਅਤੇ ਬੰਦਾ ਚਲੋ ਠੀਕ ਹੋ ਗਿਆ, ਕੰਮ 'ਤੇ ਦਵਾਈ ਦਵਾ ਦਿੱਤੀ ਇਹਨੂੰ, ਅਤੇ ਲੈਣ 'ਤੇ ਆ ਗਿਆ ਬੰਦਾ। ਇੱਕ ਤਾਂ ਊਂ ਸਰੀਰ ਦਾ ਕਹਿਰਾ ਜਿਹਾ ਵਾ, ਅਤੇ ਇੱਕ ਫਿਰ ਵੈਸੇ ਹੀ ਬੰਦਾ ਜਦੋਂ ਬਿਮਾਰ ਹੁੰਦਾ ਉਹਦੇ ਹੋਰ ਲਿੱਸਾ ਹੋ ਜਾਂਦਾ, ਕਮਜ਼ੋਰੀ ਪੈ ਜਾਂਦੀ ਹੈ ਕਹਿਣ ਦਾ ਮਤਲਬ। ਅਤੇ ਅੱਜ ਬੋਰੀ ਵਾਲਾ ਕੰਮ ਕਰ ਰਿਹਾ ਪੂਰਾ, ਜ਼ੋਰ ਵਾਲਾ ਜਾਣੀ ਕੰਮ ਇਹ, ਨਹੀਂ ਬੰਦਾ ਕਹਿ ਦਿੰਦਾ ਵੀ ਟਾਈਫਾਇਡ ਹੋ ਜੇ ਜਾਂ ਮਾਦਾ ਨਿਕਲ ਆਵੇ ਅਤੇ ਬੰਦਾ ਕੰਮ 'ਤੇ ਜੁੜਦਾ ਨਹੀਂ ਛੇਤੀ, ਅਤੇ ਜਾਣੀ 10 ਦਿਨਾਂ 'ਚ ਰਿਕਵਰ ਹੋ ਕੇ ਕੰਮ 'ਤੇ ਜੁੜ ਗਿਆ ਬੰਦਾ ਇਹ। ਅਤੇ ਕੱਲ੍ਹ ਦਾ ਦਿਨ ਛੱਡ ਕੇ ਪਰਸੋਂ ਨੂੰ ਮੈਂ ਲੱਗਦਾ ਪੱਟਿਆ ਹੀ ਜਾਣਾ ਇਹ 'ਚ ਲੇਜ਼ਰ ਲਾਉਣਾ, ਅਤੇ ਉਦੋਂ ਬਾਅਦ ਇਹ 5 ਕਿੱਲੇ ਰਹਿ ਗਏ ਮੱਕੀ ਵਾਲੇ ਆਪਣੇ, ਇਹ 4 ਵਾਲੇ ਆ, ਅਤੇ 2 ਕਿੱਲੇ ਉਹ ਆ ਸਾਹਮਣੇ ਜਿਹੜੇ 2 ਕਿੱਲੇ ਧੜ ਵਾਲੇ ਆ, ਅਤੇ ਜਿਹੜੇ ਉੱਧਰਲੇ ਦੂਜੀ ਆ 7 ਕਿੱਲੇ ਉਹ ਪਕਾਵੀ ਆ, ਅਤੇ ਇਹ 4 ਵਾਲੀ ਆ। ਅਤੇ ਇਹਦੇ ਦਿਨਾਂ ਦੇ ਹਿਸਾਬ ਨਾਲ ਉਹ ਮੱਕੀ ਦਾ 4 ਪੈਣਾ, ਜਾਣੀ ਉਹਨੂੰ ਪਾਣੀ ਲੱਗ ਗਿਆ ਅਤੇ ਬੀਜਣੀ ਆ ਹਜੇ ਆਪਾਂ, ਅਤੇ ਉਹ ਥੋੜ੍ਹੀ ਜਿਹੀ ਚੜੂਗੀ 2-4 ਦਿਨ, ਬਾਕੀ ਦੇਖਾਂਗੇ ਮੌਕਾ ਜਦੋਂ 4 ਪਾਉਣਾ। ਵੱਟਾਂ ਵੈਸੇ ਹੁਣ ਪੱਕ ਗਈਆਂ ਪੂਰੀਆਂ, ਗੈਲ ਵਾਲਾ ਕੰਮ ਰਿਹਾ ਨਹੀਂ ਆ, ਆਹ ਪੈਲੀ 'ਚ ਜਾਣੀ ਪੂਰੀ ਹਵਾ ਲੱਗੀ ਹੋਈ ਆ। ਕੈਮ ਵਾਲੇ ਪਾਣੀ ਲਾਤਾ ਸੀ ਆਪਾਂ, ਜਿਹੜੇ ਹੁਣ ਪੱਟਣੇ ਆ 6 ਕਿੱਲੇ ਆ, ਇਹ ਤੋਂ ਬਾਅਦ ਵਾਰੀ ਆ ਜਿਹੜੀ, ਅਤੇ ਉਹ 'ਚ ਦੇਖਾਂਗੇ। ਪਰ ਇੱਧਰਲੇ ਖੇਤ 'ਚ ਗੈਲ ਗੁੱਲ ਹੈ ਨਹੀਂ ਗੀ, ਅਤੇ ਕੜਾਹ ਸੌਖਾ ਲੱਗੂਗਾ ਕਹਿਣ ਦਾ ਮਤਲਬ। ਹੋਰ ਹੁਣ ਦੇਖ ਸਕਦੇ ਹਾਂ ਥੱਲੇ ਆਲੂ ਦਾ ਰੋੜੇ ਜਿਹੇ ਜਾਂਦੇ ਆ, ਜਦੋਂ ਮਸ਼ੀਨ ਦੇ ਜਾਲ 'ਚ ਦੇਖਦੇ ਉਦੋਂ ਲੱਗਦਾ ਵੀ ਆਲੂ ਕੋਈ ਟਾਵਾਂ ਟਾਵਾਂ ਜਿਹਾ ਆਉਂਦਾ, ਪਰ ਜਦੋਂ ਥੱਲੇ ਦੇਖਦੇ ਹਾਂ ਡਿੱਗੇ ਹੋਏ ਪਏ ਆ, ਫਿਰ ਆਲੂ ਆਲੂ ਚਮਕਦੇ ਆ। ਪਰ ਇਹਦਾ ਪਹਿਲਾਂ ਵਾਲੇ ਖੇਤ ਨਾਲੋਂ ਝਾੜ ਘਟੂਗਾ, ਇਹ 'ਚ ਥੋੜ੍ਹਾ ਦਾਣਾ ਬਰੀਕ ਆ, ਰੰਗ ਪੂਰਾ ਵਾ ਆਲੂ ਦਾ, ਅਤੇ ਗਰਦ ਉੱਡਦੀ ਆ ਪੂਰੀ। ਅਤੇ ਆਹ ਵੇਲਾ ਵੱਢੀਆਂ ਤੋਂ ਬਾਅਦ ਕੱਖ ਜਿਹੇ ਦਿਸਣ ਲੱਗ ਗਏ ਹੁਣ ਇੱਕਦਮ ਹੀ, ਕਿਉਂਕਿ ਮੀਂਹ ਜਿਹਾ ਪੈ ਗਿਆ ਨਾ, ਉਹਦੇ ਨਾਲ ਫਿਰ ਪਾਵਰ 'ਚ ਆ ਗਿਆ ਕੱਖ, ਅਤੇ ਬੂਟੀ ਜੀ ਇਹ ਦੇਖਣ ਨੂੰ ਤਾਂ ਐਂ ਲੱਗਦੀ ਹੈ ਦੂਰੋਂ ਜਿਵੇਂ ਮੇਥੀ ਹੁੰਦੀ ਆ। ਅਤੇ ਆਹ ਪਾਲਕ ਬੂਟਾ ਜਿਹਾ ਆ ਗਿਆ, ਅਤੇ ਬਾਕੀ ਕੱਲ੍ਹ ਨੂੰ ਨਹੀਂ ਨਿਬੜਦਾ, ਪਰਸੋਂ ਨੂੰ ਨਿਬੜ ਜੂ ਇਹ, ਪਰਸੋਂ ਨੂੰ ਪਹਿਲੇ ਟਾਈਮ ਹੀ 10-11 ਵਜੇ ਇਹਨਾਂ ਨੇ ਨਿਬੜ ਜਾਣਾ ਸਾਰਾ ਕੰਮ। ਅਤੇ 2 ਦਿਨ ਫਿਰ ਛੁੱਟੀ ਹੈ ਬੰਦਿਆਂ ਨੂੰ ਆਪਣੇ, ਇਹਨਾਂ ਨੇ ਜਾਣਾ ਵਾ ਹਰਜਿੰਦਰ ਦੇ, 2 ਦਿਨ ਲਾ ਕੇ ਆਉਣਾ, ਉਦੋਂ ਬਾਅਦ ਫਿਰ ਕੈਮ ਵਾਲੇ ਪੱਟਣ ਲੱਗਣਾ ਵਾ। 22 ਤੋਂ ਤਕਰੀਬਨ ਅੱਜ 18 ਤਰੀਕ ਹੋਈ ਹੈ,
ਕਰਦਾ ਐਂ ਉੱਡਦੀ ਆ, ਮਗਰ ਜਿਵੇਂ ਤੂੜੀ ਵਾਲੀ ਮਸ਼ੀਨ ਚੱਲਦੀ ਹੁੰਦੀ ਹੈ।